ਸਤਿ ਸ਼੍ਰੀ ਅਕਾਲ ਜੀ, ਆਈ ਐਮ ਡਾਕਟਰ ਪਰਮਜੀਤ ਸਿੰਘ ਕਾਹਲੋਂ ਫਰੋਮ ਅਮਨਦੀਪ ਗਰੁੱਪ ਆਫ ਹੋਸਪਿਟਲ। ਅਸੀਂ ਅੱਜ ਗੱਲ ਕਰਾਂਗੇ ਵੇਰੀਕੋਜ ਵੇਨਸ ਬਾਰੇ। ਵੇਰੀਕੋਜ ਵੇਨਸ ਜਿਹਨੂੰ ਕਿ ਅਸੀਂ ਆਮ ਲੈਂਗੁਏਜ ਲੱਤਾਂ ਦੀਆਂ ਫੁੱਲੀਆਂ ਹੋਈਆਂ ਨਾੜਾਂ ਕਹਿੰਦੇ ਹਾਂ। ਵੇਰੀਕੋਜ ਵੇਨਸ ਕੀ ਹੁੰਦੀਆਂ ਨੇ, ਕਿੱਦਾਂ ਹੁੰਦੀਆਂ ਨੇ, ਇਹਨਾਂ ਦੇ ਸਿਮਟਮਸ ਕੀ ਨੇ, ਇਹ ਦੱਸਣ ਤੋਂ ਪਹਿਲਾਂ ਇੱਕ ਮੈਂ ਦੋ ਚਾਰ ਲਾਈਨਾਂ ਦੱਸਣਾ ਚਾਹਾਂਗੀ। ਐਕਚੁਅਲੀ ਵੇਨਸ ਕਿਹੜੇ ਕਿਹੜੇ ਹੁੰਦੀਆਂ, ਕਿੰਨੇ ਟਾਈਪ ਦੀਆਂ ਹੁੰਦੀਆਂ ਨੇ, ਜਿਹਨਾਂ ਦੇ ਕਰਕੇ ਵੇਰੀਕੋਜ ਵੇਨਸ ਹੁੰਦੀਆਂ ਨੇ। ਆਪਣੀ ਲੱਤ ਦੇ ਵਿੱਚ ਮੇਨ ਤਿੰਨ ਤਰ੍ਹਾਂ ਦੀਆਂ ਵੇਨਸ ਹੁੰਦੀਆਂ ਨੇ। ਇੱਕ ਅਸੀਂ ਕਹਿੰਦੇ ਡੀਪ ਵੇਨਸ, ਡੀਪ ਵੇਨਸ ਜਿਹੜੀਆਂ ਕਿ ਡੂੰਘੀਆਂ ਡੀਪ ਹੁੰਦੀਆਂ ਨੇ, ਜਿਹੜੀਆਂ ਸਾਨੂੰ ਅੱਖ ਨਾਲ ਦਿਖਾਈ ਨਹੀਂ ਦਿੰਦੀਆਂ, ਮਸਲਸ ਦੇ ਵਿੱਚ ਹੁੰਦੀਆਂ ਨੇ, ਕਲੋਜ਼ ਟੂ ਦਾ ਬੋਨਸ। ਸੈਕੰਡ ਆਰ ਦਾ ਸੁਪਰਫੀਸ਼ੀਅਲ ਵੇਨਸ, ਜਿਹੜੀਆਂ ਕਿ ਸਕਿਨ ਦੇ ਨੀਚੇ ਨੀਚੇ ਹੁੰਦੀਆਂ ਨੇ, ਜਿਹੜੀਆਂ ਸਾਨੂੰ ਜਦੋਂ ਫੁੱਲ ਜਾਂਦੀਆਂ ਨੇ ਜਾਂ ਵੈਸੇ ਵੀ ਜਿਹਨਾਂ ਦੀ ਫੇਸ ਸਕਿਨ ਹੁੰਦੀ ਉਹਨਾਂ 'ਚ ਸਾਨੂੰ ਦਿਖਾਈ ਦਿੰਦੀਆਂ। ਐਂਡ ਤੀਸਰੇ ਟਾਈਪ ਦੇ ਵੇਨਸ ਨੇ ਪਰਫੋਰੇਟਰਸ, ਜਾਂ ਉਹਨੂੰ ਕਮਿਊਨੀਕੇਟਿੰਗ ਵੇਨਸ ਕਹਿੰਦੇ ਆ। ਦੋ ਵੇਨਸ ਜਿਹੜੀਆਂ ਸੁਪਰਫੀਸ਼ੀਅਲ ਐਂਡ ਡੀਪ ਹੈ, ਇਹ ਪੈਰਲ ਚੱਲਦੀਆਂ ਨੇ, ਤੇ ਜਿਹੜੀ ਕਮਿਊਨੀਕੇਟਿੰਗ ਜਾਂ ਪਰਫੋਰੇਟਰਸ ਨੇ ਉਹ ਉਹਨਾਂ ਦੋਨਾਂ ਨੂੰ ਕਨੈਕਟ ਕਰਦੀਆਂ। ਇਹਨਾਂ ਦੇ ਵਿੱਚ ਜਿਹੜਾ ਬਲੱਡ ਦਾ ਫਲੋ ਹੈ ਉਹ ਇੱਕ ਪਰਟੀਕੁਲਰ ਡਾਇਰੈਕਸ਼ਨ ਦੇ ਵਿੱਚ ਹੀ ਹੁੰਦਾ। ਇੱਕ ਵੇਨਸ ਦੇ ਵਿੱਚ ਸੁਪਰਫੀਸ਼ੀਅਲ ਵੇਨ ਤੋਂ ਪਰਫੋਰੇਟਰ ਦੇ ਥਰੂ ਡੀਪ ਵੇਨਸ ਜਾਂਦਾ, ਡੀਪ ਵੇਨਸ ਦੇ ਵਿੱਚੋਂ ਵਾਪਸ ਹਾਰਟ ਵਾਲੇ ਪਾਸੇ ਨੂੰ ਆ ਜਾਂਦਾ ਹੈ। ਜਿਹੜਾ ਇਹ ਫਲੋ ਹੈ ਇੱਕ ਡਾਇਰੈਕਸ਼ਨ 'ਚ ਚੱਲੇ, ਇਹਨੂੰ ਕੰਟਰੋਲ ਕਰਨ ਦੇ ਵਿੱਚ ਵੈਲਵਸ ਲੱਗੇ ਹੁੰਦੇ ਨੇ। ਵੈਲਵਸ ਜਿਹੜਾ ਬਲੱਡ ਹੈ ਉਹਨੂੰ ਉਲਟੀ ਡਾਇਰੈਕਸ਼ਨ ਵਿੱਚ ਨਹੀਂ ਚੱਲਣ ਦਿੰਦੇ। ਹੁਣ ਵੇਰੀਕੋਜ ਵੇਨਸ ਹੁੰਦੀਆਂ ਕਿਉਂ ਨੇ? ਵੇਰੀਕੋਜ ਵੇਨਸ ਮੋਸਟਲੀ ਜਿਹੜੇ ਪਰਫੋਰੇਟਰਸ ਨੇ, ਇਹਨਾਂ ਦੇ ਜਿਹੜੇ ਵੈਲਵਸ ਨੇ, ਵੈਲਵਸ ਖਰਾਬ ਹੋਣ ਦੇ ਨਾਲ ਇਹ ਵੇਰੀਕੋਜ ਵੇਨਸ ਹੋ ਜਾਂਦੀਆਂ। ਜਦੋਂ ਵੈਲਵਸ ਖਰਾਬ ਹੋ ਜਾਂਦੇ ਨੇ, ਜਿਹੜੀਆਂ ਬਲੱਡ ਦਾ ਫਲੋ ਹੈ ਉਲਟੀ ਡਾਇਰੈਕਸ਼ਨ ਚੱਲਣਾ ਸ਼ੁਰੂ ਹੋ ਜਾਂਦਾ ਹੈ, ਡੀਪ ਵੇਨਸ ਤੋਂ ਸੁਪਰਫੀਸ਼ੀਅਲ ਵੇਨ ਦਾ, ਜਾਂ ਸੁਪਰਫੀਸ਼ੀਅਲ ਵੇਨ ਦਾ ਜਿਹੜਾ ਬਲੱਡ ਹੈ ਉਹ ਡੀਪ ਵੇਨਸ ਵਾਲੇ ਪਾਸੇ ਨਹੀਂ ਜਾਂਦਾ, ਤਾਂ ਉੱਥੇ ਅਕਮੂਲੇਟ ਹੋਣਾ ਸ਼ੁਰੂ ਹੋ ਜਾਂਦਾ। ਉਹਦੇ ਕਰਕੇ ਜਿਹੜੀਆਂ ਵੇਨਸ ਨੇ ਉਹ ਫੁੱਲਣੀਆਂ ਸ਼ੁਰੂ ਹੋ ਜਾਂਦੀਆਂ ਨੇ, ਦੈਨ ਦੇ ਬਿਕਮ ਟੋਰਚਰਸ ਐਂਡ ਉਹਦੇ ਨਾਲ ਵੇਰੀਕੋਜ਼ ਵੇਨਸ ਹੋ ਜਾਂਦੀਆਂ। ਹੁਣ ਨੈਕਸਟ ਕੁਐਸਚਨ ਹੈ ਕਿ ਇਹ ਕਿਹਦੇ ਕਿਹਦੇ ਵਿੱਚ ਹੁੰਦੀਆਂ ਨੇ? ਜਿਹੜੇ ਮੋਸਟ ਕਾਮਨ ਕੌਜ਼ ਹੈ, ਦੈਟ ਇਜ਼ ਪ੍ਰਾਇਮਰੀ ਜਿਹਨੂੰ ਅਸੀਂ ਵੇਰੀਕੋਜ਼ ਵੇਨਸ ਕਹਿੰਦੇ ਹਾਂ, ਉਹਨਾਂ ਦਾ ਕੋਈ ਨੋਨ ਕੌਜ਼ ਨਹੀਂ ਹੈ ਕਿ ਕਿਹਦੇ ਵਿੱਚ ਹੋ ਸਕਦੀਆਂ ਨੇ, ਕਿਹਦੇ ਵਿੱਚ ਨਹੀਂ ਹੋ ਸਕਦੀਆਂ। ਆਮ ਤੌਰ ਤੇ ਦੇਖਿਆ ਗਿਆ ਕਿ ਜਿਹਨਾਂ ਦੀ ਲੌਂਗ ਸਟੈਂਡਿੰਗ ਜੌਬ ਹੁੰਦੀ ਹੈ, ਆਰਮੀਮੈਨ ਹੋ ਗਏ, ਪੁਲਿਸਮੈਨ ਹੋ ਗਏ, ਟੀਚਰਸ ਹੋ ਗਏ, ਉਹਨਾਂ ਦੇ ਵਿੱਚ ਜ਼ਿਆਦਾ ਟੈਂਡੈਂਸੀ ਹੈ, ਪਰ ਅਦਰਵਾਈਜ਼ ਕਿਸੇ ਦੇ ਵਿੱਚ ਵੀ ਇਹ ਹੋ ਸਕਦੀ ਹੈ। ਦੈਨ ਦੇਅਰ ਆਰ ਸੈਕੰਡਰੀ ਵੇਰੀਕੋਜ਼ ਵੇਨਸ। ਸੈਕੰਡਰੀ ਵੇਰੀਕੋਜ਼ ਵੇਨਸ ਉਹਨਾਂ ਦੇ ਵਿੱਚ ਹੁੰਦੀਆਂ ਨੇ ਕਿਉਂਕਿ ਅਲਟੀਮੇਟਲੀ ਵੇਨਸ ਸਾਰੀਆਂ ਲੈਗ ਤੋਂ ਨਿਕਲ ਕੇ ਪੇਟ ਦੇ ਥਰੂ ਹਾਰਟ ਤੱਕ ਪਹੁੰਚਣੀਆਂ ਹੁੰਦੀਆਂ ਨੇ। ਜਿਹੜੇ ਵੀ ਕੌਜ਼ਜ਼ ਹੈਗੇ ਨੇ ਜਿਹਦੇ ਵਿੱਚ ਪੇਟ ਦੇ ਵਿੱਚ ਪ੍ਰੈਸ਼ਰ ਵੱਧਦਾ, ਉਹਦੇ ਕਰਕੇ ਵੇਨਸ 'ਤੇ ਪ੍ਰੈਸ਼ਰ ਪੈਂਦਾ, ਉਹਦੇ ਕਰਕੇ ਸੈਕੰਡਰੀ ਵੇਰੀਕੋਜ਼ ਵੇਨਸ ਹੋ ਸਕਦੀ ਹੈ। ਜਿਹਦਾ ਮੋਸਟ ਕਾਮਨ ਹੋ ਗਿਆ ਪ੍ਰੈਗਨੈਂਸੀ ਹੋ ਗਈ, ਪੇਟ ਦੇ ਵਿੱਚ ਪਾਣੀ ਭਰਨਾ, ਸਾਈਟਿਸ, ਪੇਟ ਦਾ ਕੋਈ ਟਿਊਮਰ ਹੋ ਗਿਆ, ਜਾਂ ਜਿਹਨਾਂ ਨੂੰ ਕੋਈ ਡੀਪ ਵੇਨ ਦੀ ਪ੍ਰੋਬਲਮ ਹੈ, ਡੀਪ ਵੇਨ ਥ੍ਰੋਮਬੋਸਿਸ ਹੋਇਆ, ਜਿਹੜੀ ਡੀਪ ਵੇਨਸ ਨੂੰ ਆਲਰੇਡੀ ਖਰਾਬ ਨੇ, ਉਹਨਾਂ ਦੇ ਵਿੱਚ ਵੇਰੀਕੋਜ਼ ਵੇਨਸ ਹੋ ਸਕਦੀਆਂ ਨੇ। ਓਬੇਸਿਟੀ ਦੇ ਵਿੱਚ ਜਿਹੜੇ ਲੋਕ ਜ਼ਿਆਦਾ ਮੋਟੇ ਨੇ, ਉਹਨਾਂ ਦੀ ਲੈਗਸ ਉੱਪਰ ਜ਼ਿਆਦਾ ਡੈਫੀਨੇਟਲੀ ਪ੍ਰੈਸ਼ਰ ਪਏਗਾ, ਤਾਂ ਉਹਨਾਂ ਦੇ ਵਿੱਚ ਵੇਰੀਕੋਜ਼ ਵੇਨ ਹੋ ਸਕਦੀਆਂ ਨੇ। ਐਂਡ ਅਨਦਰ ਮੋਸਟ ਇੰਪੋਰਟੈਂਟ ਕੌਜ਼ ਇਜ਼ ਫੈਮਿਲੀ ਹਿਸਟਰੀ। ਜਿਹਨਾਂ ਦੀ ਫੈਮਿਲੀ ਦੇ ਵਿੱਚ ਕਿਸੇ ਨੂੰ, ਉਹਨਾਂ ਦੇ ਪਹਿਲਾਂ ਕਿਸੇ ਨੂੰ ਹੈਗੀਆਂ, ਉਹਨਾਂ ਦੇ ਵਿੱਚ ਹੋਣ ਦੇ ਚਾਂਸਿਸ ਜ਼ਿਆਦਾ ਰਹਿਣਗੇ ਕਿਉਂਕਿ ਉਹਨਾਂ 'ਚ ਇਨਹੈਰਿਟਿਡ ਟੈਂਡੈਂਸੀ ਹੁੰਦੀ ਹੈ ਵੈਲਵਸ ਖਰਾਬ ਹੋਣ ਦੀ। ਨੈਕਸਟ ਹੈ ਕਿ ਸਿਮਟਮਸ ਕੀ ਕੀ ਹੁੰਦੇ ਨੇ, ਸਾਨੂੰ ਕਿੱਦਾਂ ਪਤਾ ਲੱਗਦਾ ਕਿ ਵੇਰੀਕੋਜ਼ ਵੇਨਸ ਹੋ ਗਈ? ਸਭ ਤੋਂ ਜਿਹੜਾ ਮੋਸਟ ਕਾਮਨ ਸਿਮਟਮਸ ਹੈ ਉਹ ਤਾਂ ਕਿ ਸਾਨੂੰ ਵੇਰੀਕੋਜ਼ ਵੇਨ ਲੱਤਾਂ ਦੀਆਂ ਜਿਹੜੀਆਂ ਵੇਨਸ ਨੇ ਉਹ ਫੁੱਲੀਆਂ ਹੋਈਆਂ ਦਿਖਾਈ ਦਿੰਦੀਆਂ ਨੇ। ਉਹਨਾਂ ਦੇ ਵਿੱਚ ਸਿਮਟਮ ਐਸ ਸੱਚ ਕੋਈ ਨਹੀਂ ਹੁੰਦਾ, ਸਿਰਫ ਪੇਸ਼ੈਂਟ ਨੂੰ ਦੇਖਣ 'ਚ ਬੁਰੀਆਂ ਲੱਗਦੀਆਂ ਨੇ, ਅਦਰਵਾਈਜ਼ ਉਹਨਾਂ ਹੋਰ ਕੋਈ ਪ੍ਰੋਬਲਮ ਨਹੀਂ ਦਿੰਦੇ। ਜਿਹੜਾ ਮੋਸਟ ਕਾਮਨ ਜਿਹੜੀ ਪ੍ਰੋਬਲਮ ਹੁੰਦੀ ਉਹਨਾਂ ਦੇ ਨਾਲ ਦੈਟ ਇਜ਼ ਹੁੰਦੀ ਹੈ ਲੱਤਾਂ ਦੇ ਵਿੱਚ ਹੈਵੀਪਨ ਐਂਡ ਪੇਨ ਹੁੰਦੀ ਹੈ, ਕ੍ਰੈਂਪਸ ਹੁੰਦੇ ਨੇ, ਜਿਹੜੀਆਂ ਹੈਵੀਨੈਸ ਹੈਗੀ ਹੈ ਇਹ ਮਾਰਨਿੰਗ 'ਚ ਪੇਸ਼ੈਂਟ ਠੀਕ ਹੁੰਦਾ ਐਂਡ ਪੇਸ਼ੈਂਟ ਨੂੰ ਜੋ ਜੋ ਦਿਨ ਬੀਤਦਾ ਈਵਨਿੰਗ ਤੱਕ ਜਿਹੜੀਆਂ ਲੱਤਾਂ ਨੇ ਉਹ ਭਾਰੀ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ, ਰਾਤ ਨੂੰ ਲੈਗਸ ਦੇ ਵਿੱਚ ਕ੍ਰੈਂਪਸ ਪੈਣੇ ਸ਼ੁਰੂ ਹੋ ਜਾਂਦੇ ਨੇ ਐਂਡ ਸ਼ਾਮ ਦੇ ਵੇਲੇ ਤੱਕ ਲੱਤਾਂ ਦੇ ਵਿੱਚ ਜਾਂ ਅਰਾਊਂਡ ਐਂਕਲਸ ਸਵੈਲਿੰਗ ਵੀ ਹੋ ਜਾਂਦੀ ਹੈ। ਇਹ ਅਰਲੀ ਸਿਮਟਮਸ ਨੇ, ਪੇਨ ਐਂਡ ਡਿਸਕੰਫਰਟ ਐਂਡ ਜਿਹੜਾ ਪੀੜ ਰਿਲੇਟਿੰਗ। ਇਸ ਤੋਂ ਬਾਅਦ ਜੇ ਇਹਨਾਂ ਦੀ ਪ੍ਰੋਪਰ ਟ੍ਰੀਟਮੈਂਟ ਨਹੀਂ ਹੋਏ ਤਾਂ ਕੰਪਲੀਕੇਸ਼ਨ ਸ਼ੁਰੂ ਹੋ ਜਾਂਦੀਆਂ ਨੇ। ਸਭ ਤੋਂ ਜਿਹੜੀ ਪਹਿਲੀ ਕੰਪਲੀਕੇਸ਼ਨ ਹੈ ਉਹਨੂੰ ਅਸੀਂ ਕਹਿੰਦੇ ਹਾਂ ਡਰਮੇਟਾਈਟਿਸ, ਜਾਂ ਜਿਹਨੂੰ ਕਹਿ ਲਓ ਕਿ ਜਿਹੜਾ ਬਲੱਡ ਇਕੱਠਾ ਹੋ ਜਾਂਦਾ ਉਹ ਥੋੜਾ ਥੋੜਾ ਲੀਕ ਹੋਣਾ ਸ਼ੁਰੂ ਹੋ ਜਾਂਦਾ ਸਕਿਨ ਦੇ ਨੀਚੇ। ਇਹ ਡਰਮੇਟਾਈਟਿਸ ਦੇ ਵਿੱਚ ਆਮ ਤੌਰ ਤੇ ਜਦੋਂ ਅਸੀਂ ਲੈਗਸ ਨੂੰ ਆਰਾਮ ਦਿੰਦੇ ਹਾਂ, ਲੈਗਸ ਉੱਪਰ ਕਰਕੇ ਬੈਠਦੇ ਹਾਂ, ਜਾਂ ਉੱਪਰ ਕੋਈ ਪੈਰ ਦੇ ਉੱਪਰ ਕੋਈ ਕਰੇਬ ਬੈਂਡੇਜ ਜਾਂ ਸਟੋਕਿੰਗਸ ਪਾ ਲੈਂਦੇ ਤਾਂ ਇਹ ਠੀਕ ਹੋ ਜਾਂਦੀਆਂ, ਦੀਜ਼ ਆਰ ਰਿਵਰਸੀਬਲ। ਜੇ ਫਿਰ ਵੀ ਟ੍ਰੀਟਮੈਂਟ ਨਹੀਂ ਹੁੰਦਾ ਤਾਂ ਇਹ ਜਿਹੜੀਆਂ ਰੈਡਨੈਸ ਹੈ ਜਾਂ ਜਿਹੜੀ ਬ੍ਰਾਊਨਿਸ਼ ਪਿਗਮੈਂਟੇਸ਼ਨ ਹੈ ਇਹ ਪਰਮਾਨੈਂਟ ਹੋ ਜਾਂਦੀ, ਜਿਹਨੂੰ ਅਸੀਂ ਕਹਿੰਦੇ ਹਾਈਪਰ ਪਿਗਮੈਂਟੇਸ਼ਨ। ਜਿਹੜੀ ਸਕਿਨ ਦਾ ਕਲਰ ਹੈ ਪਰਮਾਨੈਂਟਲੀ ਡਾਰਕ ਬਰਾਊਨ ਜਾਂ ਬਲੈਕ ਹੋਣਾ ਸ਼ੁਰੂ ਹੋ ਜਾਂਦਾ ਹੈ। ਜਿਹੜੀ ਸਕਿਨ ਹੈ ਉਹ ਨੈਕਸਟ ਸਟੈਪ ਦੇ ਵਿੱਚ ਸਕਿਨ ਜਿਹੜੀ ਹੈ ਉਹ ਲੈਦਰ ਵਾਂਗ ਹਾਰਡ ਹੋ ਜਾਂਦੀ ਹੈ, ਉਹਦੇ ਵਿੱਚ ਅਲਸਰ ਬਣਨੇ ਸ਼ੁਰੂ ਹੋ ਜਾਂਦੇ ਨੇ ਕਿਉਂਕਿ ਇਹਦੀ ਹੀਲਿੰਗ ਪਾਵਰ ਖਰਾਬ ਹੋ ਜਾਂਦੀ ਹੈ, ਉਹਦੇ 'ਚ ਅਲਸਰ ਬਣਨੇ ਸ਼ੁਰੂ ਹੋ ਜਾਂਦੇ ਨੇ। ਅਲਸਰ ਬਲੀਡ ਕਰ ਸਕਦੇ ਨੇ ਆਪਣੇ ਆਪ ਬਲੀਡਣ ਬਿਨਾਂ ਕਿਸੇ ਇੰਜਰੀ ਦੇ, ਜਾਂ ਬਿਲਕੁਲ ਥੋੜ੍ਹੀ ਜਿਹੀ ਇੰਜਰੀ ਦੇ ਨਾਲ ਹੀ ਉਹ ਬਲੀਡ ਕਰਨੇ ਸ਼ੁਰੂ ਕਰ ਸਕਦੇ ਨੇ। ਜਿਹੜੀਆਂ ਵੇਰੀਕੋਜ਼ ਵੇਨਸ ਐਸ ਜਿਹੜੀਆਂ ਕੋਈ ਫੁੱਲੀਆਂ ਹੋਈਆਂ ਨਾੜਾਂ ਨੇ, ਉੱਥੇ ਛੋਟੀ ਮੋਟੀ ਚੋਟ ਵੀ ਕੋਈ ਲੱਗ ਜਾਏਗੀ,
ਐਂਡ ਨੈਕਸਟ ਕਿ ਸਾਰੀ ਕੋਈ ਸਾਰੀਆਂ ਵੈਰੀਕੋਸ ਵੇਨਸ ਪ੍ਰੋਬਲਮੈਟਿਕ ਹੁੰਦੀਆਂ ਨੇ, ਆਮ ਤੌਰ 'ਤੇ ਦੋ ਤਰ੍ਹਾਂ ਦੀ ਵੈਰੀਕੋਸ ਵੇਨਸ ਨੇ ਜਿਹੜੇ ਮੈਂ ਪਹਿਲਾਂ ਦੱਸਣਾ ਭੁੱਲ ਗਿਆ, ਵਨ ਆਰ ਵੈਰੀਕੋਸ ਵੇਨ ਪ੍ਰੋਪਰ ਐਂਡ ਸੈਕਿੰਡ ਆ ਰੈਟੀਕੁਲਰ ਵੇਨ ਜਿਹੜੀਆਂ ਜਿਹਨੂੰ ਅਸੀਂ ਸਪਾਈਡਰ ਵੇਨਸ ਵੀ ਕਹਿੰਦੇ, ਜਿਹੜੀਆਂ ਬਹੁਤ ਥਿਨ ਬਰੀਕ ਵੇਨਸ ਹੁੰਦੀਆਂ ਨੇ, ਉਹ ਸਿਰਫ ਦੇਖਣ 'ਚ ਬੁਰੀਆਂ ਲੱਗਦੀਆਂ ਨੇ ਐਂਡ ਐਸ ਸੱਚ ਉਹਦੇ ਵਿੱਚ ਕੋਈ ਕੋਈ ਸਿਮਟਮਸ ਕੋਜ਼ ਨਹੀਂ ਕਰਦੀਆਂ। ਬਾਕੀ ਇਹਦੇ ਡਾਇਗਨੋਸਿਸ ਐਂਡ ਟ੍ਰੀਟਮੈਂਟ ਬਾਰੇ ਮੈਂ ਆਪਣੇ ਨੈਕਸਟ ਵੀਡੀਓ ਵਿੱਚ ਦੱਸਾਂਗਾ। ਥੈਂਕ ਯੂ।